बिस्मिल्लाह रहमान रहीम, अस्सलाम वालेकुम रहमतुल्लाहि व बरकात। नाजरीन तुसी वेख रहे हो मैं और मेरा पाकिस्तान यूट्यूब चैनल। तो अज की जी वीडियो है ना, एक रोज़ा अफतारी की मसल एक पार्टी ही, उसते सारे दोस्त मधु ने असी जो थोड़ा जिन्हें उन्होंने सीन भी बहाने शार्ट भी बहाने, लेकिन इतने इन्ना सारे मेहमान है जी, जो मेन मेहमान है बैठे ने चौधरी एजाज रनिया साहब, तो अज आए हैं तो सारे इतने दोस्त साढ़े बैठे ने, सारी गल सियासी बंदे ने। यह वीडियो भी अभी कोशिश करा कि थोड़ी ये सियासत के हवाले ना गल की जाए। तो जिन्हों के मसल मकान से जिन्हों की रहायश से असी हाँ, चौधरी नीफ बारवाल साहब ने इन्हों ने इन्हों स्पैशल इनवाइट किया इतने, तो यह सारे जो दोस्त बैठे ने ना इन्हों असी गलबात करा, चोई साहब न भी करने। पहले जा साहब नीफ साहब असलाम वालेकुम सलाम। अच्छा जी भाईजान, अज जो प्रोग्राम हा तो चौधरी जा साहब बन बुला मसल मकसद थोड़ा कुछ शेयर कर दो, ये कोई माइत का ऐलान करा रहे हो या कि मसलन? इंशाला अगे भी ना हूँ होर मजीद जरा ना मास्टर ने उन्हें सलाह की हथियार चाचिया सारे ने करके मजीद सारे जड़े ने अगू बितावन अच्छी तरह होर होगा। मसलन जिस वक्त अल्लाह करता है इलेक्शन होते हैं, कोई भी इलेक्शन है रनिया बरादरान पार्टिसिपेट करता है, तो बार बार बरादरी या अहले करनाणा नाल अरशद ने भी उत्थों फोन किया, उन्हें भी आख्या इंशाला पूरी मेहनत करा, जिस वेले इलेक्शन का ऐलान होंगे इंशाला मैं इत्थे आ जाऊंगा। अच्छा जी, इतने चाचा हथियार साहब मेरे नाल बैठे ने जनाब, बारवाल बरादरी तलक है, करता दरता साडी बरादरी। अस्सलाम वालेकुम। वालेकुम सलाम। अच्छा जी चाचा जी, तुसी यार रनिया वाले दे के बारे के आखो, वोट दो इन्हां दी मदद करो, लेकिन कम अज कम आहवाना बंद दसना कि असि इन्हों की वाकई हिमायत कर रहे हैं, लोगों ने थोड़े वीडियो के थ्रू पैगाम लभना कि फलाना फलाना बंदा भी करनाने च रनिया बरादरान उन्होंने सपोर्ट कर रहे। बिलकुल, गज बज के दो वोट। बिलकुल, कितने घर दवा दे वोट बरादरी। अच्छा जी ठीक है, असि भी थोड़े नाल आए इंशाल्लाह। इत्थे जी चौधरी इकबाल साहब ने अस्सलाम वालेकुम। वालेकुम सलाम। अच्छा जी चोई साहब, तुसी क्या आखो दे शॉर्ट गल है? असि ये कहांगे वे लोग नु तामन करना चाहिए, ठीक है, अगे भी करदे ने करनाणा लोग, पिछली बारी भी त्रैवे पोलिंग विन कीते सो ते हुण भी इंशाल्लाह करेगा, ठीक है। मसलन मैं मेन सवाल तुहाडे नाल करां दा, ते चोई साहब बैठे ने, जे अगर अल्लाह करदा ये जुत जान साडी सारियां दी दुआ है, ते करनाणे वास्ते कोई खास काम करन दे, करनाणे दे मसल जेड़े भी काम होए करन दे, जेड़े अगे जुते ने ना उन्हां तुहाडे काम नहीं कीते जी जी। कोई मैं सियासी बयान नहीं दे रहा, जेडे काम भाईरा ने कीते ने, अगे इलेक्शन ही जुते को नहीं, तुहाडा रस्ता बनिया दखण वाला, भाईरा ने पैसे दिते ने, नैट ते तुसी सारे लोग ने वेख्या है, जिसे करोना का बरान आया है, जिसे करोना का बरान आया है, 13.5 लाख रुपया दिता ने ना, हर घर माड़े बंदे जितने राशन दे वाले नाल बकायदा मेरे को रजिस्टर पे है, हर बंदे दा शनाख्ती कार्ड नंबर लिखे है, हर बंदे दा तामन कीता है, सिर्फ शो लोग विच इस गल ने कीता, उन्हां दी मदद कीती है। भाईरां दा सारिया सियासियां नालों ज्यादा तामन करनाणे पिंड नाल, अपनी यूनी कौंसल पूरी नाल, अपने हल्के नाल, बगैर जिते तो अगे होया। ਤੁਸੀਂ ਦੱਸੋ ਕਿਹੜੇ ਜਿੰਨੇ ਤੁਹਾਡੇ ਜੁੱਤੇ ਨੇ, ਕਈ 5-5 ਵਾਰੀ ਜੁੱਤੇ ਨੇ, ਕਈ 1 ਵਾਰੀ ਜੁੱਤੇ ਨੇ, ਕਰਨਾਣੇ ਦਾ ਕੰਮ ਕੋਈ ਸਾਹਮਣੇ ਲੈ ਆਵੇ ਬੈ ਕੇ ਜੀ ਜੀ। ਬੜੀ ਮਿਹਰਬਾਨੀ ਚੌਧਰੀ ਇਕਬਾਲ ਸਾਹਿਬ ਆਪਣੇ ਹਾਲਾਤ ਦਾ ਇਜ਼ਹਾਰ ਕਰ ਰਹੇ, ਮੇਰੇ ਨਾਲ ਮਾਮੂ ਸਾਹਿਬ ਬੈਠੇ ਨੇ, ਇਹ ਇੱਕ ਮੇਰੇ ਮਾਮੂ ਜੀ ਵੀ ਨੇ ਤੇ ਦੂਜੇ ਨੰਬਰ ਤੇ ਤਲੀਮ ਵਿੱਚ ਵੀ ਇਹਨਾਂ ਦਾ ਬੜਾ ਕਰਦਾਰ ਹੈ, ਬੜੀ ਖਿਦਮਤ ਨੇ ਇਹਨਾਂ ਦੀ, ਤੇ ਅਸਲਾਮ ਅਲੈਕੁਮ। ਵਾ ਅਲੈਕੁਮ ਸਲਾਮ। सिद्धी गल मैं सवाल करा था, तुसी देना जवाब, सिद्धी गल रनिया वाले दी मायदा ऐलान कर दियो खुले डुले। ओ यार जान खुदा दी है, खून दा हर कतरा जड़ा इहनां दा वफादार है, जिंदाबाद। मायत ते होंदी है कि जिहड़ी खंडी उह तां आवे, ते जिहड़ा पूरा असी इहनां दे मकरूज आ, इहनां दे प्यार दे, उहदे च कहने दी कड़ी लोड़ है, हकीकत है। जे बन गए अल्लाह करे ते फिर काम करन, मेरे वल्लों हुण ही बणे ने, अगो खुदा दे फैसले नहीं, ओ ते चलो साडी दुआ है ना, गल करन दा मतलब है सियासी बंदे जिस वक्त वोट लैने हुंदे ने ना, ते गोडियां नूं वी हाथ लांदे ने, जिस वक्त बन जांदे ने उस पिंड वी नहीं बढ़दे। मैं तुहाडे इंटरव्यू लैणे तों पहलां कह रहा कि चौधरी इजाज बणे या ना बणे, अस मेरा इतना कुछ साडा दावा है कि असीं बाहूं फड़ के कहने चौधरी साहब मेरी गल सुणो ते मेरा काम करो, ओहदी कीड़ी गल है, बणे या ना बणे, तुसीं ना बणने दा गल क्यों कीती है? असीं गल कर रहे हां, साडी अल्लाह करेगा इंशाल्लाह, जे इलेक्शन आवे तो पार्टिसिपेट करन दे, विन करन दे इंशाल्लाह। भाई साडा माई है तो साडे वल्लों अज ही जित्तिया, तो असीं दरखास्त करांगे कि
ਐਂਦਾ ਹੀਰਾ ਘੱਟ ਲੱਭਣਾ ਜੇ ਜਿਹਨੇ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣਾ ਵਕਫ ਕੀਤੇ ਹੈ ਆਵਾਮ ਦੀ ਖਿਦਮਤ ਵਾਸਤੇ। ਬਿਲਕੁਲ ਜੀ ਮਾਮੂ ਜੀ ਨੇ ਸੋਹਣੀ ਗੱਲ ਕੀਤੀ ਹੈ, ਇਸ ਚੀਜ਼ ਦਾ ਮੈਂ ਵੀ ਗਵਾਹ, ਮੈਂ ਓਵਰਸੀਜ਼ ਪਾਕਿਸਤਾਨੀ, ਤੁਹਾਨੂੰ ਪਤਾ ਅਕਸਰ ਨਿਊਟਰਲ ਵੀਡੀਓ ਬਣਾਈਆਂ ਨੇ ਸਿਆਸੀ ਨਹੀਂ, ਲੇਕਿਨ ਅੱਜ ਜਿਹੜਾ ਪ੍ਰੋਗਰਾਮ ਹੈ ਇਹ ਮਸਲ ਰਣੀਆਂ ਬਰਾਦਰਾਂ ਨੇ ਨਾ, ਇਹ ਮੈਂ ਦਾਅਵੇ ਨਾਲ ਕਹਿੰਦਾ ਕਿ ਪੂਰੇ ਇਲਾਕੇ 'ਚ ਇਤਨੀਆਂ ਮਸਲਾਂ ਜਗ੍ਹਾ 'ਤੇ ਬੰਦਿਆਂ ਨੂੰ ਰੱਖਣਾ, ਵੰਡ ਬਿਹਤਰ ਜਾ ਕੇ ਰਾਜ਼ੀਨਾਮੇ ਕਰਾਉਣੇ, ਫੋਤਗੀ 'ਤੇ ਜਾਣਾ, ਚੰਗੀ ਮਾੜੀ 'ਤੇ ਜਾਣਾ, ਲੋਕਾਂ ਦੇ ਨਾਲ ਖਲੋਣਾ, ਸਪੈਸ਼ਲ ਮਾੜਿਆਂ ਬੰਦਿਆਂ ਦੇ ਨਾਲ ਖਲੋਣਾ, ਇਹ ਆ ਪੂਰੇ ਇਲਾਕੇ 'ਚ ਕਿਸੇ ਬੰਦੇ ਕੋਲ ਨਹੀਂ ਹੋ ਸਕਿਆ, ਅਤੇ ਇਹ ਬਗੈਰ ਬਣੇ ਦੀ ਜਿਤਨਾ ਕੋਈ ਤੁਰੇ ਨੇ, ਇਤਨਾ ਅੱਜ ਤੱਕ ਕੋਈ ਸਿਆਸੀ ਨਹੀਂ ਤੁਰਿਆ। ਸੌਰੀ ਫਾਰ ਇੰਟਰਪਸ਼ਨ ਜੀ, ਮੈਂ ਕਥਾ ਕਲਾਮੀ ਦਾ, ਮੇਰੇ ਨਾ ਨਾਨਕੇ ਨੇ ਟਿੱਬੀ, ਇਹਨਾਂ ਦਾ ਹਲਕਾ ਵੀ ਨਹੀਂ ਹੈ, ਉਹਨਾਂ ਆਖਿਆ ਮਾਮੂ ਅਸੀਂ ਵੋਟ ਚੋਦੀ ਇਜਾਜ਼ ਦੇ ਆਖੇ ਤੇ ਦੇਣਾ, ਤੇ ਇਹਨਾਂ ਯੂਸਫ ਨੂੰ ਜਿਹੜਾ ਕਿ ਉਸ ਹਲਕੇ ਸਾਰੋਕੀ ਵਾਲੀ ਜਨਾਬ, ਇਹਨਾਂ ਆਖਿਆ ਕਿ ਅਸੀਂ ਨਾ, ਉਹਨਾਂ ਆਖਿਆ ਚੋਰੀ ਇਜਾਜ਼ ਭਾਵੇਂ ਹਲਕੇ ਦਾ ਨਹੀਂ, ਲੇਕਿਨ ਇਜਾਜ਼ ਜਿੱਥੇ ਹੁਕਮ ਕਰੇਗਾ ਉਸ ਕੈਂਡੀਡੇਟ ਨੂੰ ਦੇਣਾ ਸਾਡੇ 'ਤੇ, ਇਹ ਸਾਡਾ ਤਲਕ ਹੈ ਇਹਨਾਂ ਨਾਲ। ਨਹੀਂ ਇਹਨਾਂ ਨੇ ਵਾਕਈ ਇੱਕ ਆਪਣਾ ਮਕਾਮ ਬਣਾਇਆ ਪੂਰੇ ਇਲਾਕੇ ਵਿੱਚ, ਜਿਸ ਤਰ੍ਹਾਂ ਅੱਗੇ ਮੈਂ ਜ਼ਿਕਰ ਕੀਤਾ, ਹਰ ਬੰਦੇ ਕੋਲ ਗਏ ਨੇ, ਸਪੈਸ਼ਲ ਮਾੜੇ ਕੋਲ ਗਏ ਨੇ, ਚੰਗੇ ਤਗੜੇ ਕੋਲ ਤਾਂ ਹਰ ਬੰਦਾ ਚੋਈ ਸਭ ਜਾਂਦੇ ਨੇ, ਮਾੜੇ ਕੋਲ ਜਾਣਾ ਇਹ ਸਭ ਦੀ ਵੱਡੀ ਗੱਲ ਹੈ। ਇਸ ਟਾਈਮ ਮੈਂ ਮੌਜੂਦ ਹਾਂ ਮਜ਼ਹਰ ਇਕਬਾਲ ਚੌਧਰੀ, ਮਜ਼ਹਰ ਇਕਬਾਲ ਚਾਂਦ ਸਾਹਿਬ ਨੇ, ਇਹਨਾਂ ਨਾਲ ਅਸੀਂ ਗੱਲ ਕਰਨੀ, ਆਪਣੇ ਹਾਲਾਤ ਦਾ ਇਜ਼ਹਾਰ ਕਰਨਾ ਚਾਹੁੰਦੇ ਨੇ। ਸਲਾਮ ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਦੇਖੋ ਜੀ, ਚੋਜਾ ਸਾਹਿਬ ਰੰਦ ਨਾਲ ਸਾਡੇ ਕੋਈ ਸਿਆਸੀ ਤਲਕ ਨਹੀਂ ਹੈ, ਸਾਡੇ ਉਹ ਭਰਾ ਨੇ ਅਤੇ ਸਾਡੇ ਤੀ ਵੱਡੇ ਨੇ, ਮੌਸਰ ਨੇ, ਅਸੀਂ ਸਿਆਸੀ ਬਿਆਨ ਜਿਹੜਾ ਨਾ ਇਹ ਬਿਲਕੁਲ ਕੋਈ ਨਹੀਂ ਹੈ, ਸਾਡੇ ਇੱਕ ਵੋਟਾਂ ਦੀ ਇਲਾਵਾ ਜਿਹੜਾ ਸਾਡੇ ਉਹਨਾਂ ਨਾਲ ਤਲਕ ਨੇ। ਵੋਟ ਤਾਂ ਫਿਰ ਜਿਸ ਵੇਲੇ ਨਾ ਕਹਿਣਾ ਜਾਂ ਸਮਝੇ ਅਸੀਂ ਦੇਣੇ ਨੇ, ਉਸ ਦੀ ਵੋਟਾਂ ਦੀ ਇਲਾਵਾ ਸਾਡੇ ਇਹਨਾਂ ਨਾਲ ਮਰਨ ਜੀਵਨਾ ਤਲਕ ਹੈ। ਚਾਂਦ ਆਉਂਦਾ ਇਹਨਾਂ ਦੇ ਹਲਕੇ 'ਚ ਜੀ, ਇਹਨਾਂ ਦੇ ਹਲਕੇ 'ਚ ਟਿੱਬੀ ਵੀ, ਇਹਨਾਂ ਦੇ ਹਲਕੇ 'ਚ ਚਾਂਦ ਵੀ, ਛੋਕਰ ਕਲਾਂ ਯੂਨੀ ਕੌਂਸਲ ਇਹਨਾਂ ਦੇ ਹਲਕੇ 'ਚ, ਜਿਸ ਇਲੈਕਸ਼ਨ 'ਚ ਪਾਰਟੀਸਪੇਟ ਕਰਨ ਦੇ ਰਣੀਆਂ ਬਰਾਦਰ ਨਾਲ ਦੌਰ ਮਾਰੋ ਦੇ ਪੂਰਾ। ਇਨਸ਼ਾਅੱਲਾ ਜ਼ੋਰ ਨਹੀਂ ਮਾਰਨਾ ਅਸੀਂ, ਕਿ ਸਾਡਾ ਇਲੈਕਸ਼ਨ ਹੀ ਆਪਣਾ ਹੈ। ਜ਼ੋਰ ਤੇ ਉਸ ਬੰਦੇ ਮਾਰਨਾ ਜਿਹੜਾ ਬੰਦਾ ਕਿਸੇ ਵਾਸਤੇ ਮਾਰਨਾ, ਸਾਡਾ ਇਲੈਕਸ਼ਨ ਹੀ ਆਪਣਾ ਹੈ। ਜਾ ਜੀ ਬਿਲਕੁਲ ਜੀ, ਦੋਸਤ ਪੁਰ ਉਮੀਦ ਨੇ ਮੇਰੇ ਨਾਲ, ਬਾਬੂ ਸਾਹਿਬ ਮੌਜੂਦ ਨੇ। ਅਸਲਾਮ ਵਾਲੇਕੁਮ। ਅਸਲਾਮ ਜੀ ਬਾਬੂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ? ਅਸੀਂ ਕਹਿਣਾ ਕਹਿੰਦੇ ਸਾਡੀ ਤੇ ਜਿੰਦ ਜਾਨ ਹੀ ਚੋਰੀ ਸਾਹਿਬ ਨੇ। ਠੀਕ ਹੈ, ਮਸਲਾ ਜੀ ਸਾਡੇ ਪਿੰਡ 'ਚ ਇੱਕ ਬੜੀ ਵੱਡੀ ਬਰਾਦਰੀ ਖਟਾਣਾ ਬਰਾਦਰਾਂ, ਤੇ ਤੁਸੀਂ ਕਹਿੰਦੇ ਹੋ ਕਿ ਖਟਾਣੇ ਸਾਰੇ ਵੋਟ ਦੇਣ? ਇਨਸ਼ਾਅੱਲਾ ਬਿਲਕੁਲ, ਅਸੀਂ ਨਾਲ ਆ ਇਹਨਾਂ ਦੇ, ਪਿਛਲੇ ਇਲੈਕਸ਼ਨ ਦੇ ਵੀ ਇਹਨਾਂ ਦੇ ਨਾਲ ਹੀ ਆ, ਔਰ ਆਇੰਦਾ ਵੀ ਇਹਨਾਂ ਦੇ ਨਾਲ ਹੀ ਰਵਾਂਗੇ, ਸਾਡਾ ਮਰਨ ਜੀਵਣ ਇਹਨਾਂ ਨਾਲ ਹੀ ਹੈ। ਬਸ ਜੀ ਬਿਲਕੁਲ ਜੀ, ਗੱਲ ਹੀ ਮੁੱਕ ਗਈ, ਤੇ ਉਹਨਾਂ ਨੇ ਆਖਿਆ ਜੀ ਸਾਡੀ ਸਾਰੀ ਖਟਾਣੇ ਬਰਾਦਰੀ ਇਹਨਾਂ ਨੂੰ ਵੋਟ ਦੇ ਦੀ। ਚਾਚਾ ਜੀ ਕੀ ਹਾਲ ਹੈ? ਚਾਚਾ ਜੀ ਚੌਧਰੀ ਅਨਵਰ ਕੋਲੀ ਠੇਕੇਦਾਰ ਸਾਹਿਬ, ਤੇ ਅਸੀਂ ਜ਼ਾਰੀ ਗੱਲ ਹੈ ਜਿਹੜਾ ਕੱਠ ਹੈ ਚੌਧਰੀ ਨੀਰ ਭਾਰਵਾਲ ਦੇ ਘਰ ਹੀ ਹੈ, ਚੜ੍ਹਦੇ ਵਾਲੇ ਮਹੱਲੇ ਪੋਲੀਆ ਬਰਾਦਰਾਨ, ਤੇ ਇਹ ਸਪੈਸ਼ਲ ਜ਼ਾਰੀ ਗੱਲ ਹੈ ਜਿਸਲੇ ਰਣੀਆਂ ਬਰਾਦਰਾਨ ਆਵਣ, ਇਹ ਸਪੈਸ਼ਲ ਹੁੰਦੇ ਨੇ, ਇਹ ਨਾ ਆਵਣ ਤੇ ਉਹ ਕੱਠ ਹੋ ਹੀ ਨਹੀਂ ਸਕਦਾ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ, ਕੀ ਹਾਲ ਹੈ ਜਨਾਬ? ਠੀਕ ਹੋ? ਸ਼ੁਕਰ। ਅੱਛਾ ਚੋਈ ਸਾਹਿਬ, ਤੁਸੀਂ ਕੀ ਆਖੋ ਤੇ ਆ ਜਿਹੜਾ ਥੋੜੀ ਬਾਰੀ ਅਸੀਂ ਗੱਲਬਾਤ ਕਰ ਰਹੇ ਹਾਂ ਮਾਇਦਾ ਐਲਾਨ ਕਰ ਰਹੇ ਨੇ ਦੋਸਤ ਜੀ? ਅਸੀਂ ਮਾਇਦਾ ਐਲਾਨ ਨਾ ਕੀਤਾ ਤੇ ਨਾ ਕਰਨੇ ਆ, ਸਾਡਾ ਸਿਆਸੀ ਤਲਕ ਹੀ ਕੋਈ ਨਹੀਂ। ਪਹਿਲੇ ਦਿਹਾੜੇ ਜਿਸ ਦਿਨ ਸ਼ੁਰੂ ਕੀਤਾ ਨੇ ਨਾ, ਉਸ ਦਿਨ ਵੀ ਅਸੀਂ ਇਕੱਠੇ ਆਏ ਤੇ ਇੱਕ ਦਿਹਾੜੇ ਵੀ ਪਿਛਾ ਨਹੀਂ ਹੋਏ, ਤੇ ਸਿਆਸੀ ਤਲਕ ਹੈ ਹੀ ਨਹੀਂ, ਜ਼ਾਤੀ ਤਲਕ ਨੇ, ਜ਼ਾਤੀ ਸਾਰੀ ਗੱਲ ਹੈ, ਇਲੈਕਸ਼ਨ ਉਹਨਾਂ ਦਾ ਨਹੀਂ, ਇਹ ਸਾਡਾ ਹੈ। ਬਿਲਕੁਲ ਜੀ, ਉਹਨਾਂ ਨੇ ਆਖਿਆ ਵਾ ਇਹਦੇ 'ਚ ਵੰਡੀ ਵੇਤਰੀ ਗੱਲ ਹੀ ਕੋਈ ਆਇਆ ਸੀ, ਬਿਲਕੁਲ ਉਹਨਾਂ ਦੇ ਨਾਲ ਆ, ਚੰਗੀ ਹੋਵੇ ਮਾੜੀ ਹੋਵੇ ਉਹਨਾਂ ਦੇ ਨਾਲ ਹੀ ਜੇ ਗੱਲ ਜੀ। ਬਿਲਕੁਲ। ਇਹ ਬਲਾਲ ਸਾਹਿਬ, ਤੁਸੀਂ ਵੀ ਜਿਹੜਾ ਨਾ ਕੁਝ ਗੱਲ ਕਰਨਾ ਚਾਹੁੰਦੇ ਹੋ? ਸਲਾਮ ਅਲੈਕੁਮ। ਇਨਸ਼ਾਅੱਲਾ। ਅੱਛਾ ਜੀ, ਸ਼ੁਰੂ ਤੋਂ ਲੈ ਕੇ ਇਹਨਾਂ ਦੇ ਨਾਲ ਆ, ਅੱਗੋਂ ਵੀ ਹਮੇਸ਼ਾ ਵਾਸਤੇ ਇਹਨਾਂ ਦੇ ਨਾਲ। ਚਲੋ ਜੀ, ਬਸ ਗੱਲ ਮੁੱਕੀ, ਅੱਲਾ ਹੈਰ ਕਰੇ, ਅੱਲਾ ਕਰੇ ਜੀ ਅੱਲਾ ਪਾਕ ਤੁਹਾਡੇ ਨੁਮਾਇੰਦੇ ਨੂੰ ਕਾਮਯਾਬ। ਆਮੀਨ ਆਮੀਨ। ਅੱਛਾ ਜੀ ਨਾਜ਼ਰੀਨ, ਆ ਜਿਹੜਾ ਪ੍ਰੋਗਰਾਮ ਜਾਂ ਜਿਸ ਹਵਾਲੇ ਨਾਲ ਗੱਲ ਕਰ ਰਹੇ ਚੌਧਰੀ ਇਜਾਜ਼ ਰਣੀਆਂ ਸਾਹਿਬ, ਚੌਧਰੀ ਅਹਿਲਾਕ ਰਣੀਆਂ ਸਾਹਿਬ ਦੇ ਭਾਈ ਨੇ, ਇਸ ਟਾਈਮ ਮੇਰੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨੀ ਆ, ਥੋੜ੍ਹੀ ਜਿਹੀ ਕੋਸ਼ਿਸ਼ ਕਰਾਂ ਤਾਂ ਕਿ ਇੱਕ ਦੋ ਸਵਾਲ ਆਪਣੇ ਇਲਾਕੇ ਦੇ ਹਵਾਲੇ ਨਾਲ ਸਾਰੀ ਗੱਲ ਕਰਨੇ। ਅਸਲਾਮ ਅਲੈਕੁਮ। ਵਾਲੇਕੁਮ ਅਸਲਾਮ ਜੀ। ਅੱਛਾ ਜੀ ਚੋਈ ਸਾਹਿਬ, ਮੈਂ ਆਪਣੀ ਤਰਫੋਂ ਵੀ ਤੁਹਾਨੂੰ ਕਰਨਾਣੇ ਖੁਸ਼ ਅਮਦੀਦ ਕਹਿੰਦਾ, ਚਲੋ ਅੱਗੇ ਵੈਲਕਮ ਦੋਸਤਾਂ ਨੇ ਕੀਤਾ, ਲੇਕਿਨ ਸਾਡੀ ਤਰਫੋਂ ਵੀ ਕਬੂਲ ਕਰੋ, ਤੇ ਇਹ ਜਿਹੜੇ ਦੋਸਤ ਤੁਹਾਡੇ ਨਾਲ ਬੈਠੇ ਨੇ, ਇਹ ਜਿਹੜੇ ਆਏ ਨੇ, ਸਾਰੀ ਗੱਲ ਇਹ ਅੱਗੇ ਹੀ ਪੱਕੇ ਹੀ ਤੁਹਾਡੇ ਨਾਲ ਨੇ, ਹੋਰ ਵੀ ਕੋਈ ਬੰਦਾ ਕਰਨਾਣਾ ਨੂੰ ਨਾਲ ਲਾਇਆ ਜੇ? ਅਲਹਮਦੁਲਿਲਾ, ਅੱਲਾ ਦੇ ਬੜੇ ਕਰਮ ਨੇ, ਕਰਨਾਣਾ ਪਿੰਡ ਜਿਹੜਾ ਮੇਰਾ ਆਪਣਾ ਪਿੰਡ ਹੈ, ਮੈਂ ਇਹ ਸਮਝਦਾ ਕਰਨਾਣੇ ਆ ਕੇ ਜਿਸ ਤਰ੍ਹਾਂ ਇੱਕ ਬੰਦਾ ਆਪਣੀ ਫੈਮਿਲੀ 'ਚ ਆ ਜਾਂਦਾ ਨਾ, ਮੈਂ ਸਮਝਦਾ ਮੇਰੇ ਸਾਰੇ ਫੈਮਿਲੀ ਮੈਂਬਰ ਨੇ। ਤੇ ਰਹੀ ਬਾਤ ਗਿੱਲੇ ਸ਼ਿਕਵੇ ਦੀ, ਰਿੰਜਗੀ ਨਾਰਾਜ਼ਗੀ ਦੀ, ਉਹ ਸਾਰਾ ਕਰਨਾਲਾ ਤਾਂ ਨਹੀਂ ਹੈ ਮੇਰੇ ਨਾਲ, ਕੁਝ ਲੋਕ ਉਹ ਵੀ ਹੈ ਨੇ ਜਿਨ੍ਹਾਂ ਨੂੰ ਮੈਂ ਅੱਛਾ ਨਹੀਂ ਲੱਗਦਾ, ਕੁਝ ਲੋਕ ਮੈਨੂੰ ਅੱਛੇ ਨਹੀਂ ਲੱਗਦੇ। ਇਹ ਚੋਈ ਸਾਹਿਬ ਸਾਰੇ ਘਰੇ ਚੱਲ ਬਾਤ, ਕੋਈ ਐਸੀ ਗੱਲ ਨਹੀਂ, ਲੇਕਿਨ ਅਲਹਮਦੁਲਿਲਾ ਕਰਨਾਲੇ ਦੀ ਅਕਸਰੀਅਤ ਜਿਹੜੀ ਮੇਰੇ ਨਾਲ ਹੈ। ਮਸਲਨ ਹੁਣ ਜਿਹੜਾ ਨੈਕਸਟ ਇਲੈਕਸ਼ਨ ਆਉਂਦਾ, ਕੁਝ ਵੀ ਇਲੈਕਸ਼ਨ ਹੁੰਦਾ, ਜਨਰਲ ਇਲੈਕਸ਼ਨ, ਬਲਦਿਆਤੀ ਇਲੈਕਸ਼ਨ, ਜ਼ਮੀਨੀ ਇਲੈਕਸ਼ਨ, ਜਿਹੜੇ ਵੀ ਇਲੈਕਸ਼ਨ ਹੁੰਦੇ ਨੇ,
ਉਹਦੇ ਵਿੱਚ ਪਾਰਟੀਸਪੇਟ ਕਰਦੇ ਹੋ ਤੁਸੀਂ ਅਤੇ ਅੱਲਾ ਕਰੇ ਸਾਡੀ ਦੁਆਏ ਇਨਸ਼ਾਅੱਲਾ ਤੁਸੀਂ ਉਹ ਇਲੈਕਸ਼ਨ ਵਿਨ ਕਰੋ। ਤੁਹਾਡੇ ਜ਼ਿਹਨ ਵਿੱਚ ਕੋਈ ਸਪੈਸ਼ਲ ਪਲਾਨ ਹੈ ਕਿਉਂ ਜਿਹੜਾ ਕਰਨਾਲਾ ਯੂਨੀਅਨ ਕੌਂਸਲ ਪਿੰਡ ਹੈ ਨਾ, ਯੂਨੀਅਨ ਕੌਂਸਲ ਵੀ ਇੱਥੇ ਪਿੰਡ ਵੀ ਵੱਡਾ ਹੈ ਸਾਰਾ ਯੂਨੀਅਨ ਕੌਂਸਲ ਦਾ, ਇਹਦੇ ਬਾਰੇ ਤੁਹਾਡਾ ਕੋਈ ਜ਼ਿਹਨ ਵਿੱਚ ਖਾਸ ਪਲਾਨ ਹੈ ਕਿ ਇਹਦੇ ਬਾਰੇ ਕੀ ਇਨਫਰਾਸਟ੍ਰਕਚਰ ਦਾ ਇੱਥੇ ਕੰਮ ਕਰਨਾ ਜਾਂ ਲੋਕਾਂ ਦੀ ਕੀ ਡਿਮਾਂਡ ਹੈ, ਤੁਹਾਡੇ ਜ਼ਿਹਨ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਸਵਾਲ? ਸਭ ਤੋਂ ਪਹਿਲੇ ਤਾਂ ਅੱਲਾਹ ਤਾਲਾ ਆਪਣੇ ਫਜ਼ਲ ਨਾਲ ਕਾਮਯਾਬੀ ਦੇਵੇ, ਤੇ ਕਾਮਯਾਬੀ ਦੀ ਪਹਿਲੇ ਕੋਈ ਪਲਾਨ ਵੀ ਜਿਹੜਾ ਉਹ ਕਹਿਣਾ ਦੱਸਣਾ ਫਜ਼ੂਲ ਹੈ। ਕਾਮਯਾਬੀ ਦੀ ਬਾਤ ਸਵਾਲ ਕਰੀਏ ਤਾਂ ਮੈਂ ਜਵਾਬ ਦੇਵਾਂਗਾ। ਮਸਲਨ ਇਰਾਦੇ ਤੇ ਇਹਨਾਂ ਦੇ ਇਹੀ ਲੱਗ ਰਹੇ ਨੇ ਕਿ ਇਨਸ਼ਾਅੱਲਾ ਕਾਮਯਾਬੀ ਦੀ ਬਾਤ ਜਾਂ ਕਰਨਾਲੇ ਨੂੰ ਜਿਹੜਾ ਨਾ ਸਰਪ੍ਰਾਈਜ਼ ਦੇਣ ਦੇ ਇੰਜੇ ਗੱਲ ਜੀ। ਚੋਈ ਸਾਹਿਬ ਇੱਥੇ ਕਾਫੀ ਬਰਾਦਰੀਆਂ ਬੈਠੀਆਂ ਨੇ, ਕੋਲੀ ਬਰਾਦਰੀ ਹੈ, ਬਾਰਵਾਲ ਹੈ, ਉਹਦੇ ਬਾਅਦ ਖਟਾਣੇ ਨੇ, ਤੇ ਕਾਫੀ ਬਰਾਦਰੀਆਂ ਸਾਰੀਆਂ ਨੇ ਤੁਹਾਡੀ ਮਾਜ ਦਾ ਐਲਾਨ ਕੀਤਾ ਹੈ। ਤੇ ਇੱਥੇ ਚੌਧਰੀ ਨੀਫ ਸਾਹਿਬ ਵੀ ਬੈਠੇ ਨੇ, ਗੋਰਸੀ ਬਰਾਦਰੀ ਦੇ ਮੇਨ ਨੁਮਾਇੰਦੇ ਬੈਠੇ ਨੇ, ਬਿਲਕੁਲ ਕੋਈ ਸ਼ੱਕ ਨਹੀਂ। ਚੌਧਰੀ ਨੀਫ ਸਾਹਿਬ ਬੈਠੇ ਨੇ ਤੇ ਮੈਨੂੰ ਵੀ ਇਹਨਾਂ ਕਾਲ ਕੀਤੀ ਹੈ। ਚੌਧਰੀ ਅਰਸ਼ਦ ਬਾਰਵਾਲ ਸਾਹਿਬ ਪੁਰਤਗਾਲ ਹੁੰਦੇ ਨੇ, ਇਹਨਾਂ ਨੂੰ ਵੀ ਕੀਤੀ ਨੇ, ਉਹਨਾਂ ਨੇ ਸਪੈਸ਼ਲ ਆਖਿਆ ਸਾਡਾ ਚੋਈ ਸਾਹਿਬ ਨੂੰ ਪੈਗਾਮ ਦੇਣਾ, ਕਰਨਾਲੇ ਆਉਣਾ, ਸਾਡੀ ਤਰਫ ਵੈਲਕਮ ਵੀ ਕਰਨਾ, ਤੇ ਦੁਬਾਰਾ ਇੱਕ ਵਾਰੀ ਆਉਣਾ ਕਿ ਅਸੀਂ ਤੁਹਾਡੇ ਨਾਲ ਮਾਜ ਦਾ ਲਾਣ। ਦੇਖੋ ਜੀ, ਮੇਰੀ ਸਿਆਸਤ ਦਾ ਆਗਾਜ਼ ਜਿਹੜਾ ਹੋਇਆ ਹੈ ਕਰਨਾਲੇ ਦੀ ਹੈ, ਔਰ ਇਨਸ਼ਾਅੱਲਾ ਅੱਲਾ ਦੇ ਫਜ਼ਲ ਨਾਲ ਇਹਨਾਂ ਜੀਆਂ 'ਤੇ ਹੋਇਆ ਹੈ, ਅਰਸ਼ਦ ਸਮੇਤ। ਮੈਂ ਇਹਨਾਂ ਤਮਾਮ ਦੋਸਤਾਂ ਬਜ਼ੁਰਗਾਂ ਭਾਈਆਂ ਦਾ ਇਹਸਾਨ ਮੰਨਦਾ ਕਿ ਮੈਂ ਅੱਜ ਦਿਨ ਤੱਕ ਇਹਨਾਂ ਵਾਸਤੇ ਕੁਝ ਵੀ ਨਹੀਂ ਕਰ ਸਕਿਆ। ਇਹਨਾਂ ਮੇਰੇ ਵਾਸਤੇ ਬਹੁਤ ਸਟਰਗਲ ਕੀਤੀ ਹੈ, ਬਹੁਤ ਜਦੋਜਹਿਦ ਕੀਤੀ ਹੈ, ਔਰ ਪਿਛਲੇ ਇਲੈਕਸ਼ਨ 'ਤੇ ਵੀ ਇਹਨਾਂ ਇੱਕ ਰਿਕਾਰਡ ਬੀਟ ਕੀਤਾ ਕਿ ਕਰਨਾਲੇ ਦੇ ਤਿੰਨੇ ਪੋਲਿੰਗ ਮੈਂ ਵਿਨ ਕੀਤੇ ਨੇ। ਅੱਗੋਂ ਮੈਂ ਇਨਸ਼ਾਅੱਲਾ ਉਮੀਦ ਰੱਖਣਾ ਅੱਲਾ ਦੇ ਫਜ਼ਲ ਨਾਲ ਕਿ ਸਾਡੀ ਕਾਮਯਾਬੀ, ਸਾਡੀ ਲੀਡ ਜਿਹੜੀ ਹੈ ਅੱਗੇ ਨਾਲੋਂ ਬਿਹਤਰ ਹੋਏਗੀ। ਅੱਛਾ ਜੀ, ਗੱਲਾਂ ਕਾਫੀ ਹੋ ਗਈਆਂ ਨੇ, ਤੁਸੀਂ ਦੇਖ ਲਿਆ, ਲੇਕਿਨ ਇੱਕ ਮੈਂ ਇੱਕ ਆਪਣੀ ਤਰਫੋਂ ਜ਼ਾਤੀ ਗੱਲ ਕਰਾਂ ਦਾ ਚੋਈ ਸਾਹਿਬ, ਗੱਲ ਤੇ ਥੋੜੀ ਤਲਾ ਹੈ ਲੇਕਿਨ ਜਿਹੜੀ ਗੱਲ ਹੋਵੇ ਉਹ ਕਰਨੀ ਚਾਹੀਦੀ ਹੈ ਕਿ ਰਣੀਆਂ ਬਰਾਦਰਾਂ ਸਾਰਾ ਇਲਾਕਾ ਰਣੀਆਂ ਬਰਾਦਰਾਂ ਨੂੰ ਜਾਣਦਾ, ਤੇ ਤਕਰੀਬਨ ਮੈਂ ਕਹਾਂ ਜੇ ਮੈਂ ਆਪਣੀ ਸੋਚ ਦੇ ਮੁਤਾਬਕ ਜਾਂ ਆਪਣੀ ਰਿਸਰਚ ਦੇ ਮੁਤਾਬਕ ਕਹਾਂ, ਆਉਣ ਵਾਲੇ 5 ਸਾਲਾਂ 'ਚ ਇਹਨਾਂ ਨੇ ਬਹੁਤ ਜ਼ਿਆਦਾ ਲੋਕਾਂ ਦੇ ਦਿਲ ਜੁੱਤੇ ਨੇ ਪੂਰੇ ਇਲਾਕੇ ਵਿੱਚ, ਪਿੰਡ ਪਿੰਡ, ਜਗ੍ਹਾ ਜਗ੍ਹਾ। ਮੈਨੂੰ ਉਹ ਚੋਈ ਸਾਹਿਬ ਜ਼ਾਤੀ ਤੌਰ 'ਤੇ ਇਹ ਲੱਗਦਾ ਕਿ ਤੁਸੀਂ ਉਹ ਬੰਦੂਕ ਕਲਚਰ ਨੂੰ, ਕਲਾਸ਼ਨਕੋਪ ਕਲਚਰ ਨੂੰ ਘਟਾਇਆ ਤੇ ਤਾਂ ਤੁਹਾਡੇ ਨਾਲ ਬੰਦੇ ਲੱਗੇ ਨੇ, ਆਇਆ ਤੁਸੀਂ ਕੀ ਕਹਿੰਦੇ ਹੋ? ਨਹੀਂ ਨਹੀਂ, ਮੈਂ ਪਿਛਲੇ ਦਿਨਾਂ 'ਚ ਮੇਰਾ ਇੰਟਰਵਿਊ ਹੋਇਆ ਜਿਹਦੇ 'ਚ ਬੰਦੂਕ ਕਲਚਰ ਦਾ ਵੀ ਹਵਾਲਾ ਦਿੱਤਾ ਗਿਆ। ਬੰਦੂਕ ਕਲਚਰ ਜਿਹੜਾ ਨਾ, ਇਹ ਕੋਈ ਕਿਸੇ ਦਾ ਸ਼ੌਕ ਨਹੀਂ ਹੈ, ਇਹ ਇੱਕ ਬੰਦੇ ਦੀ ਮਜਬੂਰੀ ਹੁੰਦੀ ਹੈ। ਹਾਲਾਤ ਇਨਸਾਨ ਨੂੰ ਉਸ ਡਗਰ 'ਤੇ ਲੈ ਆਉਂਦੇ ਨੇ ਕਿ ਬੰਦੂਕ ਕਲਚਰ ਜਿਹੜਾ ਉਹਨੂੰ ਨਾਲ ਰੱਖਣਾ ਬਹੁਤ ਜ਼ਰੂਰੀ ਹੁੰਦਾ। ਸਾਡੇ ਹਲਕੇ 'ਚ ਮੈਂ ਤੁਹਾਨੂੰ 101 ਮਿਸਾਲ ਦਿੰਦਾ ਕਿ ਜਿਹੜੇ ਲੋਕ ਐਂਟੀ ਸਨ ਬੰਦੂਕ ਕਲਚਰ ਦੇ, ਅੱਜ ਉਹਨਾਂ ਵੀ 4-4 ਬੰਦੂਕਾਂ 8-8 ਰੱਖੀਆਂ ਨੇ। ਤੇ ਹਾਂ, ਮੈਂ ਕਹਾਂ ਕਿ ਉਹ ਸ਼ੌਕੀਆਂ ਰੱਖੀਆਂ ਨੇ, ਨਹੀਂ ਐਸੀ ਕੋਈ ਗੱਲ ਨਹੀਂ। ਇਨਸਾਨ ਦੇ ਹਾਲਾਤ ਇਹਨੂੰ ਮਜਬੂਰ ਕਰ ਦਿੰਦੇ ਨੇ ਅਸਲਾ ਰੱਖਣ 'ਤੇ। ਅਸਲਾ ਉਹਨੂੰ ਰੱਖਣਾ ਪੈਂਦਾ। ਅਸਲਾ ਜਿਹੜਾ ਬੰਦਾ ਵੀ ਰੱਖਦਾ ਹੈ ਉਹ ਤੁਹਾਡੇ ਜ਼ਿਹਨ 'ਚ ਜਾਂ ਆਮ ਲੋਕਾਂ ਦੇ ਜ਼ਿਹਨ 'ਚ ਹੀ ਹੁੰਦਾ ਕਿ ਸ਼ਾਇਦ ਇਹ ਜ਼ਾਲਮ ਲੋਕ ਨੇ ਜਿਹਨਾਂ ਅਸਲਾ ਰੱਖੀ ਹੈ। ਅਸਲੇ ਨਾਲ ਕੋਈ ਜ਼ਰੂਰੀ ਨਹੀਂ ਕਿ ਜ਼ੁਲਮ ਹੀ ਤੁਸੀਂ ਕਰਨਾ, ਜ਼ੁਲਮ ਨੂੰ ਰੋਕ ਵੀ ਅਸਲੇ ਨਾਲ ਸਕਦੇ ਹੋ। ਜ਼ੁਲਮ ਰੋਕਣ ਵਾਸਤੇ ਵੀ ਤੁਹਾਨੂੰ ਅਸਲੇ ਦੀ ਜ਼ਰੂਰਤ ਹੈ। ਮੇਰਾ ਸਵਾਲ ਠੀਕ ਹੈ, ਤੁਸੀਂ ਆਪਣੀ ਜਾਂ ਦੇ ਜਵਾਬ ਸਹੀ ਦਿੱਤਾ, ਥੋੜ੍ਹਾ ਹੋਰ ਤਰੀਕੇ ਨਾਲ ਹਾਂ। ਮਸਲਾ ਤੁਸੀਂ ਇਹ ਅਸਲੇ ਨੂੰ ਪ੍ਰਮੋਸ਼ਨ ਜਾਂ ਹਾਈਲਾਈਟ ਨਹੀਂ ਕਰਦੇ ਉਸ ਹਿਸਾਬ ਨਾਲ ਜਿਸ ਤਰ੍ਹਾਂ ਅੱਗੇ ਆ, ਮੇਰਾ ਸਵਾਲ ਅਸਲੇ ਨਹੀਂ। ਪਹਿਲੇ ਵੀ ਤੋਪਾਂ ਲੈ ਕੇ ਕੋਲ ਸੀ ਜਾਂਦੇ, ਜ਼ਰੂਰਤ ਦੇ ਮੁਤਾਬਕ ਅਸਲਾ ਲੈ ਕੇ ਨਿਕਲੀਦਾ ਸੀ, ਤੇ ਹੁਣ ਵੀ ਜ਼ਰੂਰਤ ਦੇ ਮੁਤਾਬਕ ਹੀ ਹੈ। ਪਰ ਮੇਰੀ ਆਪਣੀ ਰਿਸਰਚ ਹੈ ਕਿ ਇਮਾਨਦਾਰ ਦੀ ਗੱਲ ਹੈ, ਮੈਂ ਜਿੱਥੇ ਜਿੱਥੇ ਗਿਆ ਨਾ, ਹਰ ਬੰਦਾ ਤੁਹਾਡੇ ਨਾਲ ਲੱਗੇ, ਹਰ ਪਿੰਡ ਵਿੱਚ ਮਸਲਾ ਅੱਗੇ ਜੇ 10 ਬੰਦੇ ਇਹਨਾਂ ਨੂੰ 20-30 ਬੰਦੇ ਹੋ ਗਏ ਨੇ, ਇਹ ਕੀ ਮਸਲਾ ਕੀ ਕੀਤਾ ਜੀ, ਕਿਹੜੀ ਕੋਈ ਗਿੱਦੜ ਸਿੰਘੀ ਬੰਦਿਆਂ ਨੂੰ ਇਸ ਤਰ੍ਹਾਂ ਤੁਸੀਂ ਆਪਣੇ ਨਾਲ ਲਾ ਲਿਆ? ਆਖਰੀ ਸਵਾਲ ਮੇਰਾ ਤੋਂ। ਮੇਰੀ ਜਾਨ, ਤੁਹਾਡਾ ਸਵਾਲ ਬੜਾ ਖੂਬਸੂਰਤ ਹੈ, ਮੈਂ ਇਹਦਾ ਤੁਹਾਨੂੰ ਜਵਾਬ ਦਿੰਦਾ ਕਿ ਤੁਹਾਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਹੈ ਕਿ ਸਾਨੂੰ ਬਕਾਇਦਾ ਤੌਰ 'ਤੇ 2008 ਤੋਂ ਲਾ ਕੇ 2023 ਤੱਕ ਅਸੀਂ ਹਲਕੇ ਦੇ ਵਿੱਚ ਹਾਂ, ਔਰ ਇਹਨਾਂ ਸਾਡੀ ਇੱਕ ਐਸੀ ਫੀਲਡ ਹੈ ਕਿ ਜਿਹਦੇ 'ਚ ਈਦ ਵਾਲੇ ਦਿਨ ਵੀ ਛੁੱਟੀ ਨਹੀਂ ਹੁੰਦੀ। ਅੱਜ ਵੀ ਮੈਂ ਇੱਥੇ ਕਰਨਾਲੇ ਆਇਆ, ਮੈਂ ਆਪਣੇ ਇਹਨਾਂ ਜੀਆਂ ਦੇ ਪਿਆਰ ਦਾ ਵਜਾ ਆਇਆ। ਮੇਰੇ ਆਪਣੇ ਘਰ ਇਫਤਾਰੀ ਹੈ, ਮਹਿਮਾਨ ਮੇਰੇ ਕੜੀਆਂ ਵਾਲੇ 'ਚ ਆਏ ਨੇ, ਲੇਕਿਨ ਮੈਂ ਇਹਨਾਂ ਦਾ ਦਿਲ ਜਿਹੜਾ ਉਹ ਰੱਖਣ ਵਾਸਤੇ, ਦਿਲ ਜਿੱਤਣ ਵਾਸਤੇ ਇਹਨਾਂ ਮੈਨੂੰ ਹੁਕਮ ਦਿੱਤਾ ਕਿ ਇਫਤਾਰੀ ਸਾਡੇ ਕੋਲ ਕਰਨੀ, ਅਤੇ ਮੈਂ ਇੱਥੇ ਆ ਗਿਆ। ਮੈਂ 24 ਆਵਰ ਆਪਣੇ ਹਲਕੇ 'ਚ ਹੁੰਦਾ, ਆਪਣੇ ਹਲਕੇ ਦੇ ਸਾਥੀਆਂ ਦਾ ਦੁੱਖ ਸੁੱਖ ਦਾ ਹਿੱਸੇਦਾਰ ਹੁੰਦਾ। ਇਲਾਕੇ ਫਤਿਹ ਕੀਤੇ ਜਾ ਸਕਦੇ ਨੇ, ਦਿਲ ਫਤਿਹ ਜਿਹੜੇ ਨੇ ਬੜੇ ਮੁਸ਼ਕਲ ਨੇ, ਲੇਕਿਨ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਅੱਲਾ ਦੇ ਫਜ਼ਲੋ ਕਰਮ ਨਾਲ ਜਿਹੜੇ ਪੁਰਾਣੇ ਸਿਆਸੀ ਨੇ, ਜਿਹੜੇ ਦੂਸਰੀ ਤੀਸਰੀ ਪੁਸ਼ ਦੇ ਸਿਆਸਤ ਕਰ ਰਹੇ ਨੇ, ਉਹਨਾਂ ਲੋਕਾਂ ਦੇ ਵੀ ਇਤਨੇ ਸਾਥੀ ਮੁਖਲਸ ਨਹੀਂ ਹੈ ਜਿਤਨੇ ਅਲਹਮਦੁਲਿਲਾ ਰਣੀਆਂ ਬਰਾਦਰਾਂ ਦੇ। ਬਿਲਕੁਲ, ਤੁਸੀਂ ਲੋਕਾਂ ਦੇ ਬਾਰੇ ਕਹਿ ਰਹੇ ਹੋ ਤੇ ਮੈਂ ਜਿਹੜਾ ਵੇਖਿਆ ਕਿ ਤੁਸੀਂ ਲੋਕਾਂ ਨਾਲ ਸਹੀ ਮੁਹਲਸ ਹੋ। ਅੱਛਾ, ਇੱਕ ਗੱਲ ਇਹ ਵੀ ਮੇਰੇ ਜ਼ਿਹਨ 'ਚ ਹੈ, ਪਤਾ ਨਹੀਂ ਸੱਚ ਜਾਂ ਝੂਠੇ, ਪੂਰੇ ਗੁਜਰਾਤ 'ਚ, ਗੁਜਰਾਤ 'ਚ ਦਫਾ 302 ਦੇ ਰਾਜ਼ੀਨਾਮੇ ਸਭ ਨਾਲ ਜ਼ਿਆਦਾ ਤੁਸੀਂ ਕਰਵਾਏ ਨੇ, ਗੱਲ ਸੱਚ ਹੈ ਕਿ ਨਹੀਂ?
नहीं 16 ने सच आन का रिकॉर्ड 86 राजीनामे 302 दे मैं कराए ने 86 ਉਹ ਜਿਹੜਾ ਚੌਥੀ ਪੁਸ਼ਤ ਨੂੰ ਗਿਣਦਾ ਨਾ ਕਿ ਮੇਰਾ ਆਬਾ ਵੀ ਐਮ ਪੀ ਐਸ ਸੀ ਤੇ ਮੇਰਾ ਦਾਦਾ ਵੀ ਐਮ ਪੀ ਐਸ ਸੀ ਉਹ ਵੀ ਅਕਾਊਂਟ ਕਰ ਲੈਣ ਮੇਰਾ ਖਿਆਲ ਸ਼ਾਇਦ ਹੀ ਆ ਕੋਈ ਮਜਬੂਰੀ ਨਾਲ ਗੱਲ ਪੈ ਗਿਆ ਹੋਵੇ ਨੇ ਤੇ ਕੀਤਾ ਹੋਵੇ ਨੇ ਲੇਕਿਨ ਰਾਜੀਨਾਮੇ ਕਰਾਉਣ ਵਾਸਤੇ ਟਾਈਮ ਵੀ ਦੇਣਾ ਪੈਂਦਾ ਉਹਦੇ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਹੈ ਉਹਦੇ ਵਾਸਤੇ ਇੱਕ ਵਾਰ ਨਹੀਂ ਹਜ਼ਾਰ ਵਾਰ ਜਾਣਾ ਪੈਂਦਾ ਪਾਰਟੀਆਂ ਕੋਲ ਫਿਰ ਜਾ ਕੇ ਉਹ ਕਾਇਲ ਹੁੰਦੇ ਨੇ ਉਹ ਐਗਰੀ ਹੁੰਦੇ ਨੇ ਰਾਜੀਨਾਮੇ ਤੇ ਫਿਰ ਉਹਦੇ ਨਾਲ ਨਾਲ ਅੱਲਾ ਦਾ ਫਜ਼ਲ ਹੋਵੇ ਤੇ ਰਾਜ਼ੀਨਾਮਾ ਹੁੰਦਾ ਮਿਹਨਤਾਂ ਨਾਲ ਨਹੀਂ ਹੁੰਦਾ ਨਹੀਂ ਜੀ ਬੜੀ ਗੱਲ ਹੈ ਇਹ ਰਾਜ਼ੀਨਾਮੇ ਕਰਨੇ ਚਾਹੀਦੇ ਨੇ ਪਿਆਰ ਵੰਡਣਾ ਚਾਹੀਦਾ ਨਫ਼ਰਤਾਂ ਖਤਮ ਕਰਨੀਆਂ ਚਾਹੀਦੀਆਂ ਜਿਸ ਤਰ੍ਹਾਂ ਚੋਈ ਸਾਹਿਬ ਨੇ ਕਿਹਾ 86 ਢੇਰ ਸਾਰਾ ਫਿਗਰ ਹੈ ਥੋੜਾ ਜਿਹਾ ਨਹੀਂ ਦਫਾ 302 ਦੇ ਰਾਜ਼ੀਨਾਮੇ 86 ਜ਼ਿਲ੍ਹੇ ਗੁਜਰਾਤ ਚ ਇਹਨਾਂ ਨੇ ਕੀਤੇ ਨੇ ਤੇ ਅੱਲਾ ਪਾਕ ਇਹਨਾਂ ਨੂੰ ਇਹ ਸਾਰੇ ਕੰਮ ਦਾ ਅਜਰ ਦੇਵੇ ਕਿਸੇ ਲੜਦੇ ਬੰਦੇ ਨੂੰ ਛਡਾਣਾ ਇਹ ਬਹੁਤ ਵੱਡੀ ਨੇਕੀ ਹੈ ਚੋਈ ਸਾਹਿਬ ਇੱਕ ਥੋੜੀ ਜਿਹੀ ਨੇਕੀ ਨਹੀਂ ਹੈ ਨਸਲਾਂ ਦੀਆਂ ਜਿਹੜੀਆਂ ਗੁਜਰਾਤ ਚ ਦੁਸ਼ਮਣੀਆਂ ਟੁਰਦੀਆਂ ਆ ਰਹੀਆਂ ਨੇ ਉਹਨਾਂ 86 ਨੂੰ ਤੇ ਕੰਮ ਤੋਂ ਕੰਮ ਤੁਸੀਂ ਰੋਕਿਆ ਨਾ ਤੇ ਅਸੀਂ ਐਪਰੀਸ਼ੀਏਟ ਕਰਨੇ ਆ ਤੁਹਾਨੂੰ ਇੱਕ ਵਾਰ ਤਾੜੀਆਂ ਬਹੁਤ ਸ਼ੁਕਰੀਆ ਜੀ ਜੋਈ ਸਾਹਿਬ ਤੁਸੀਂ ਕਰਨਾਣੇ ਆਏ ਹੋ ਬਹੁਤ ਮਿਹਰਬਾਨੀ ਸ਼ੁਕਰੀਆ ਨਾਜ਼ਰੀਨ ਤੁਸੀਂ ਆਪਣੇ ਸਾਡੇ ਕਰਨਾਣੇ ਪਿੰਡ ਵਿੱਚ ਜਿਹੜੇ ਮੌਜੂਦ ਆ ਦੋਸਤ ਇਹਨਾਂ ਸਾਰਿਆਂ ਦੀ ਗੱਲਬਾਤ ਸੁਣੀਏ ਤੇ ਇਨਸ਼ਾਅੱਲਾ ਸਾਰੇ ਵੀ ਪੂਰ ਉਮੀਦ ਨੇ ਤੇ ਅਸੀਂ ਵੀ ਸਾਰੇ ਪੂਰ ਉਮੀਦ ਆ ਕਿ ਜੋਈ ਸਾਹਿਬ ਇਸਲੇ ਇਲੈਕਸ਼ਨ ਲੜਨ ਦੇ ਇਹ ਇਨਸ਼ਾਅੱਲਾ ਵਿਨ ਕਰਨ ਦੇ ਤੇ ਆਪਣੇ ਇਲਾਕੇ ਵਿੱਚ ਇੱਕ ਅਸੀਂ ਕਰਨਾਣੇ ਦੀ ਨਹੀਂ ਗੱਲ ਕਰਦੇ ਆਪਣੇ ਇਲਾਕੇ 'ਚ ਇੱਕ ਮਿਸਾਲੀ ਕੰਮ ਕਰਨ ਦੇ ਮਿਸਾਲੀ ਕੰਮ ਇਸ ਤਰ੍ਹਾਂ ਦਾ ਕਰਨ ਦੇ ਕਿ ਇਹਨਾਂ ਨੂੰ ਜਿਹੜਾ ਨਾ ਆਉਣ ਵਾਲੇ ਇਲੈਕਸ਼ਨ ਲੋੜ ਹੀ ਨਹੀਂ ਪੈਣ ਲੱਗੀ ਕਿ ਇਤਨਾ ਜ਼ਿਆਦਾ ਜ਼ੋਰ ਮਾਰੀਏ ਜੁੱਤਣ ਵਾਸਤੇ ਕੰਮ ਹੀ ਇਨਸ਼ਾਅੱਲਾ ਪੂਰ ਉਮੀਦ ਨੇ ਕਿ ਇਸ ਤਰ੍ਹਾਂ ਦੇ ਕਰਾਂਦੇ ਅਸੀਂ ਇਹਨਾਂ ਵਾਸਤੇ ਜਿਹੜੀਆਂ ਨੇਕ ਖਵਾਇਸ਼ਾਂ ਰੱਖਦੇ ਹਾਂ ਦੁਆ ਗੁਆ ਤੇ ਇਨਸ਼ਾਅੱਲਾ ਨਾਲ ਹੋ ਕੇ ਜਿੱਥੋਂ ਤੱਕ ਹੋ ਸਕਿਆ ਵੋਟ ਵੀ ਦਵਾਂਦੇ ਦਵਾਵਾਂ ਦੇ ਵੀ ਬਰਾਦਰੀਆਂ ਕੋਲੋਂ ਵੀ ਪੰਜਾਂ ਦੇ ਵੀ ਜੋ ਕੁਝ ਹੋ ਸਕਿਆ ਸਾਡੇ ਕੋਲ ਕਰਾਂਦੇ ਚੋਈ ਨੀਬ ਸਾਹਿਬ ਸਾਡੇ ਨਾਲ ਮੌਜੂਦ ਇੰਜੇ ਗਾ ਲੈਣਾ ਬਿਲਕੁਲ ਥੈਂਕ ਯੂ ਜਨਾਬ ਥੈਂਕ ਯੂ ਜਨਾਬ ਇਨਸ਼ਾਅੱਲਾ ਜੀ ਨਾਜ਼ਰੀਨ ਜ਼ਿੰਦਗੀ ਦੀ ਤੇ ਕਿਸੇ ਹੋਰ ਮੁਕਾਮ ਤੇ ਕਿਸੇ ਹੋਰ ਜਗ੍ਹਾ ਤੇ ਕੋਈ ਹੋਰ ਵੀਡੀਓ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂਦੇ ਉਸ ਵਕਤ ਤੱਕ ਮਨੂੰ ਦਵੋ ਇਜਾਜ਼ਤ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ